लंपी स्किन बीमारी जिन्हों कह सकते गऊं दे आई अज पूरे पंजाब अज तक पूरे पंजाब एक लख गऊ मर चुकी लखां दा नुकसान करोड़ों का नुकसान हो गया पंजाब दे लोकां दा भगवंत मान जी ने यह रोज मिल रहा थोड़े राही जानकारी हो रही है होर इन्हां राही ये एक भौरा भी असर नहीं है भी इन्हां दी कोई गल सुनी जाए मजबूर ने लोग मजबूर होकर धरना लाने जा रहे धरना लाने का इन्हां सरकार की नींद खिलाने वास्ते धरना लाए जा रहे इसलिए धरना लाया जा रहा जी भी एक तो सानू जो लख रुपया पर गऊ माजवा जो पशु पालक ने उन्होंने एक लख रुपया गऊ गऊ पिछे माजवा दिता जाए तो जेडे बीमार गए उन्होंने उपराले किए जा। सत श्री अकाल मैं जसविंदर पाल चैनशान पंजाबी तुहाडा स्वागत है। पंजाब विच इस समय एक बीमारी ने किसानों के होश उड़ा दिए सरकार का फैलापन जारी है लंबी स्किन जो लंबी स्किन है वह गऊं की मारू साबित हो रही है मारू साबित हो रही है जिसनों लैके चिंता किसान हूँ कल जाने कि 22 अगस्त में एक धरना दे जा रहे हैं पक्का धरना है वह सरकार के खिलाफ कि सरकार पहला कदम लेगी जा फिर वह धरने का इंतजार करेगी पर धरने की जरूरत क्यों पई है क्योंकि बदलाव का नाम लेके जो सरकार आई है लोग क्यों उसके विरुद्ध ने किसान क्यों उसके विरुद्ध हो रहे हैं क्यों नहीं होना भी सुनी जा रही इस पूरे हालात से साढ़े न जुड़े ने चैनल शहर पंजाबी के मंच से परम सिंह बैदवान जो कि संयुक्त समाज मोर्चा के खड़ तो उम्मीदवार भी रहे हैं तो संयुक्त किसान जेड़े संगठन ने कई उन्होंने अगवाई भी करनी तो इस धरने की अगवाई भी करनी तो आओ उन्होंने गल करते हैं आखिर क्यों लोड़ पई है। परम बैदवान जी थोड़ा स्वागत है। सत श्री अकाल जी थोड़ा धन्यवाद। नाल साडे नाल ने भारतीय किसान यूनियन राजेवाल जिला प्रधान ने कृपाल सिंह जी उन्हों का भी स्वागत है जी। बैदवान साहब सवाल यह है आखिर प्रोटेस्ट के जसविंदर जी गल इदा देखो लंपी स्किन बीमारी जिन्हों कह सकते गऊं दे आई अज पूरे पंजाब अज तक पूरे पंजाब एक लख गऊ मर चुकी एक लख गऊ मर चुकी तो पंजाब सरकार की जू नहीं सरकी हाल तक भौरा भी अज तक उन्होंने एक सर्वे भी नहीं कराया तो डॉक्टर हॉस्पिटलों के चले जाओ पूरे डॉक्टर नहीं है किसी पिंड च कोई डॉक्टर नहीं है तो ना कोई बीमारी के लिए इलाज लिए कोई दवाइया ने टीकाकरण भी नहीं है मतलब कि भी तुसी ये देखो भी लखां दा नुकसान करोड़ों का नुकसान हो गया पंजाब दे लोकां दा ते पंजाब सरकार ने अज तक यह भी नहीं सोचा भी ना सर्वे करा ली 117 MLA ने किन्ने लीडर ने भगवंत मान जी ने यह रोज मिल रहा थोड़े राही जानकारी हो रही है होर इन्हां राही ये एक भौरा भी असर नहीं है भी इन्हां दी कोई गल सुनी जाए मजबूर ने लोग मजबूर होकर धरना लाने जा रहे हैं ते ਕਿਹੜਾ ਵਿਸ਼ਾ ਰਹੇਗਾ ਸਰਕਾਰ ਨਾਲ ਕੋਈ ਇਸ ਬਾਰੇ ਗੱਲਬਾਤ ਹੋਈ ਸਰਕਾਰ ਨਾਲ ਹਲੇ ਕੋਈ ਗੱਲਬਾਤ ਨਹੀਂ ਹੋਈ ਮੈਂ ਬੋਲੀ ਸਰਕਾਰ ਸਮਝਦਾ ਦੇਖੋ ਹਰੇਕ ਇਹ ਪਹਿਲਾਂ ਸਰਕਾਰ ਆਉਣ ਤੋਂ ਪਹਿਲਾਂ ਕਹਿੰਦੇ ਸੀ ਵੀ ਪੰਜਾਬ 'ਚ ਇੱਕ ਵੀ ਧਰਨਾ ਨਹੀਂ ਲੱਗਿਆ ਜਾਊਗਾ ਤੁਹਾਡੇ ਕੋਈ ਧਰਨਾ ਨਹੀਂ ਹੋਊਗਾ ਕੋਈ ਡਾਕਟਰ ਕੋਈ ਮਾਸਟਰ ਕੋਈ ਐਜੂਕੇਸ਼ ਕਿਸੇ ਦਾ ਵੀ ਮੈਂ ਕਹਿੰਦਾ ਅੱਜ ਕਿਹੜਾ ਮਹਿਕਮਾ ਜਿਹੜਾ ਧਰਨਾ ਨਹੀਂ ਕਿਹੜਾ ਸਰਕਾਰੀ ਦਫ਼ਤਰ ਉਹਦੇ ਬਾਹਰ ਧਰਨਾ ਨਹੀਂ ਪਟਵਾਰੀਆਂ ਦਾ ਲਾ ਲਓ ਹੋਰਾਂ ਦਾ ਲਾ ਲਓ ਕਿਹੜਾ ਵੀ ਧਰਨਾ ਹੈ ਨਹੀਂ ਇਹ ਧਰਨਾ ਲਾਉਣ ਦਾ ਇਹਨਾਂ ਸਰਕਾਰ ਦੀ ਨੀਂਦ ਖਿਲਾਉਣ ਵਾਸਤੇ ਧਰਨਾ ਲਾਇਆ ਜਾ ਰਿਹਾ ਜਿਹੜਾ ਲੰਬੀ ਬਿਮਾਰੀ ਹੈ ਇਹਦਾ ਹੱਲ ਕੀ ਹੱਲ ਤਾਂ ਜੀ ਸਰਕਾਰ ਨੂੰ ਕੱਢਣਾ ਚਾਹੀਦਾ ਦੇਖੋ 1 ਲੱਖ ਗਊ ਮਰ ਗਈ ਕਈ ਲੋਕ ਤਾਂ ਇਹੋ ਜਿਹੇ ਨੇ ਸਾਡੇ ਜਿਹੜੇ ਬੁੱਢੇ ਬਾਹਰ ਨਹੀਂ ਗਏ ਉਹਨਾਂ ਨੇ ਡੇਅਰੀ ਫਾਰਮ ਕੀਤੇ ਹੋਏ ਨੇ ਵੀ ਚਲੋ ਆਪਣੇ ਸਹਾਇਕ ਧੰਦੇ ਬਣਾ ਲਏ ਸੀ ਹਰ ਜਿਹੜੇ ਵੱਡੇ ਫਾਰਮ ਨੇ ਉਹਨਾਂ 'ਚ 10-10 ਗਊਆਂ ਇੱਕ ਡੇਅਰੀ ਫਾਰਮ 'ਤੇ ਮਰ ਲਈਆਂ ਲੱਖ ਰੁਪਏ ਦੀ ਗਊ ਹੈ ਜੀ ਇੱਕ 1 ਲੱਖ ਰੁਪਏ ਦੀ ਬਾਕੀ ਜਿਹੜੀਆਂ ਗਊਆਂ ਰਹਿੰਦੀਆਂ ਉਹ ਦੁੱਧ ਘੱਟ ਗਿਆ ਜੀ ਜੇ ਕਿਸੇ ਦਾ 4 ਕੁਆਂਟਲ ਦੁੱਧ ਸੀ ਅੱਜ ਉੱਥੇ 50-50 ਕਿਲੋ ਦੁੱਧ ਰਹਿ ਗਿਆ ਦੁੱਧ ਦੀ ਪੈਦਾਵਾਰ ਬਹੁਤ ਘੱਟ ਗਈ ਫਿਰ ਇੱਕ ਲੋਕਾਂ ਨੇ ਇਹ ਨੈੱਟ ਰਾਹੀਂ ਲੋਕਾਂ ਨੇ ਇਹੋ ਜਿਹੇ ਬੰਦੇ ਵੀ ਨੇ ਸ਼ਰਾਰਤੀ ਉਹਨਾਂ ਨੇ ਪਾਤਾ ਵੀ ਜੇ ਇਹਦਾ ਦੁੱਧ ਪੀਊਗੇ ਤਾਂ ਬੱਚਿਆਂ ਦੀਆਂ ਫੋਟੋਆਂ ਲਾਤੀਆਂ ਇੱਦਾਂ ਹੋਊਗਾ ਇਹੋ ਜਿਹੀ ਕੋਈ ਗੱਲ ਨਹੀਂ ਹੈ ਇਹੋ ਜਿਹੀ ਕੋਈ ਗੱਲ ਨਹੀਂ ਹੈ ਪਰ ਇਹਦਾ ਸਰਕਾਰ ਨੂੰ ਹਿੱਲਾ ਤਾਂ ਕਰਨਾ ਪੈਣਾ ਕੋਈ ਜ਼ਿੰਮੇਵਾਰ ਕੌਣ ਹੈ ਸਰਕਾਰਾਂ ਜ਼ਿੰਮੇਵਾਰ ਹੁੰਦੀਆਂ ਸਰਕਾਰਾਂ ਨੂੰ ਯਾਰ ਤਨਖਾਹ ਲੈਂਦੇ ਆ ਜਿਹੜੇ ਮਹਿਕਮੇ ਬਣਾਏ ਵੱਡੇ ਵੱਡੇ ਮਹਿਕਮੇ ਨੇ ਕਿੰਨੇ ਕਿੰਨੇ ਲੱਖਾਂ ਰੁਪਏ ਦੀ ਤਨਖਾਹ ਡਾਕਟਰਾਂ ਦੀ ਲੈਂਦੇ ਹੈ ਨੀ ਹੋਸਪਿਟਲ ਕਿੰਨੇ ਖਰਚੇ ਨੇ ਇਹਦੇ ਮਹਿਕਮੇ 'ਚ ਕੋਈ ਹੈ ਹੀ ਨਹੀਂ ਫਿਕਰ ਦਫ਼ਤਰਾਂ 'ਚ ਉੱਥੇ ਬੈਠ ਕੇ ਮੁੱਲ ਨੇ ਕਈ ਤਾਂ ਡਾਕਟਰ ਹਸਪਤਾਲਾਂ 'ਚ ਵੀ ਨਹੀਂ ਜਾਂਦੇ
ਇਹ ਹਾਲ ਹੋਇਆ ਪਿਆ ਆ ਪੰਜਾਬ ਸਰਕਾਰ ਨੂੰ। ਮੈਂ ਤਾਂ ਭਗਵੰਤ ਮਾਨ ਜੀ ਨੂੰ ਤੁਹਾਡੇ ਚੈਨਲ ਰਾਹੀਂ ਵੀ ਆ ਕਰਦਾ ਤੇ ਬੇਨਤੀ ਵੀ ਕਰਦਾ ਵੀ ਭਰਾਵਾ ਜਿਹੜੀ ਤੂੰ ਕਹਿੰਦਾ ਸੀ ਅੱਜ ਦੇ ਲੋਕਾਂ ਨੂੰ ਵੀ ਮੈਂ ਕਿਸਾਨਾਂ ਦਾ, ਕਿਸਾਨਾਂ ਦੀ ਸਰਕਾਰ ਹੈ, ਮੈਂ ਕਿਸਾਨਾਂ ਦਾ ਪੁੱਤ ਹੈ, ਵੀ ਇਹਦੇ ਵੱਲ ਧਿਆਨ ਦੇਣ ਦੀ ਲੋੜ ਹੈ, ਬਹੁਤ ਜ਼ਰੂਰੀ ਹੈ। ਇਹ ਹੌਲੀ ਹੌਲੀ ਬਿਮਾਰੀ ਪਤਾ ਨਹੀਂ ਕਿੱਥੇ ਜਾਵੇ, ਅੱਜ ਲੱਖ ਗਊ ਮਰ ਗਈ ਹੋਰ ਵੱਧ ਰਹੀ ਹੈ, ਇਹ ਜ਼ਿੰਮੇਵਾਰ ਪੰਜਾਬ ਸਰਕਾਰ ਹੈ। ਜਿਹੜਾ ਤੁਹਾਡਾ ਕੱਲ ਦਾ ਪ੍ਰੋਗਰਾਮ ਹੈ ਤੁਸੀਂ ਉਹ ਕੀ ਹੈ ਸਰ ਜੀ, ਕੀ ਇਸ ਤਰ੍ਹਾਂ ਦੀ ਕਾਰ? ਅਸੀਂ ਇਸੇ ਲਈ ਧਰਨਾ ਲਾਇਆ ਜਾ ਰਿਹਾ ਜੀ ਵੀ ਇੱਕ ਤਾਂ ਸਾਨੂੰ ਜਿਹੜਾ ਲੱਖ ਰੁਪਿਆ ਪਰ ਗਊ ਮਾਜਵਾ, ਜਿਹੜੇ ਪਸ਼ੂ ਪਾਲਕ ਨੇ ਉਹਨਾਂ ਨੂੰ 1 ਲੱਖ ਰੁਪਿਆ ਗਊ ਪਿੱਛੇ ਮਾਜਵਾ ਦਿੱਤਾ ਜਾਵੇ, ਤੇ ਜਿਹੜੇ ਬਿਮਾਰ ਗਿਆ ਉਹਨਾਂ ਨੂੰ ਉਪਰਾਲੇ ਕੀਤੇ ਜਾਣ ਉਚਿਤ, ਮਤਲਬ ਕਿ ਇਮੀਜੀਏਟਲੀ ਉਪਰਾਲੇ ਕੀਤੇ ਜਾਣ, ਦਵਾਈਆਂ ਫਰੀ ਦਿੱਤੀਆਂ ਜਾਣ, ਸਾਰਾ ਕੁਛ ਸਿਸਟਮ ਲਿਆ ਕੇ ਦਿੱਤਾ ਜਾਵੇ। ਜੇ ਇੱਕ ਹੋਰ ਵੀ ਦੁੱਧ ਦੇ ਰੇਟ ਇਹ ਸਾਲ ਵਧਾਉਂਦੇ, ਅੱਜ ਦੇਖੋ ਦੁੱਧ ਦਾ ਰੇਟ ਇੱਕ ਵਿਧਾਨ ਸਭਾ ਦੇ ਵਿੱਚ 3.5 ਰੁਪਏ ਇਹਨਾਂ ਨੇ ਕੀਤਾ ਸੀ ਵੀ 3.5 ਰੁਪਏ ਪੰਜਾਬ ਸਰਕਾਰ ਵੱਲੋਂ ਪਰ ਫੈਟ ਦੇਵਾਂਗੇ ਫਸਲ, ਅਸੀਂ ਉਹ ਵੀ ਇੱਕ ਧਰਨਾ ਨਾਲ ਹੈ ਵੀ ਘੱਟੋ ਘੱਟ 8-10 ਰੁਪਏ ਸਾਨੂੰ ਪਰ ਫੈਟ ਪਿੱਛੇ ਦੁੱਧ ਦਾ ਰੇਟ ਵਧਾਇਆ ਜਾਵੇ ਸਾਡਾ। ਪਰਮ ਜੀ ਇੱਕ ਗੱਲ ਹੋਰ ਹੈ, ਜਿਵੇਂ ਤੁਸੀਂ ਕਿਹਾ ਕਿ 3.50 ਰੁਪਏ ਰੇਟ ਵਧਣਾ ਚਾਹੀਦਾ, ਪਰ ਨਾਲ ਨਾਲ ਹੁਣ ਵੇਰਕਾ ਨੇ 2 ਰੁਪਏ ਲੀਟਰ ਵਧਾਇਆ, ਉਹ ਚੀਜ਼ ਨੂੰ ਕੀ ਸਮਝ? ਵੇਰਕਾ ਨੇ ਵਧਾਇਆ ਜੀ, ਕਿਸਾਨਾਂ ਨੇ ਨਹੀਂ ਵਧਾਇਆ, ਕਿਸਾਨਾਂ ਦਾ ਉਹੀ ਰੇਟ ਹੈ 7.40 ਰੁਪਏ ਫੈਟ ਲੈ ਰਹੇ ਨੇ ਇਹ, ਕਿਸਾਨਾਂ ਤੋਂ ਉਹੀ ਰੇਟ ਲੈ ਰਹੇ ਨੇ ਤੇ ਕਿਸਾਨ ਦੇਖੋ ਚੰਗਾ ਦੁੱਧ। ਹੁਣ ਮੈਂ ਗੱਲ ਦੱਸਦਾ ਵੀ ਨਹੀਂ ਕਿਸਾਨਾਂ ਤੋਂ ਨਹੀਂ ਵਧਾਇਆ, ਬੇਰਕਾ ਨੇ ਵਧਾਇਆ, ਉਹ ਉਹਨਾਂ ਦੇ ਖਰਚੇ ਨੇ, ਉਹਨਾਂ ਦੇ ਖਰਚੇ ਨੇ, ਪਰ 3.5 ਰੁਪਏ ਫੈਟ ਪਿੱਛੇ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾਸ ਹੋਇਆ ਸੀ ਵੀ ਪੰਜਾਬ ਸਰਕਾਰ ਦਿਓਗੀ, ਪੰਜਾਬ ਗੌਰਮੈਂਟ, ਸਾਨੂੰ ਤਾਂ 3.5 ਰੁਪਏ ਵੀ ਘੱਟ ਹੈ, ਸਾਨੂੰ 8-10 ਰੁਪਏ ਵਧਣਾ ਚਾਹੀਦਾ, ਖਰਚੇ ਬਹੁਤ ਨੇ, ਸਵੇਰ ਤੇ ਸ਼ਾਮ ਦਾ ਖਰਚੇ ਬਹੁਤ ਨੇ, 1 ਲੱਖ ਰੁਪਏ ਦੀ ਗਾਇ ਮੈਂ ਮੱਝ ਹੈ ਜੀ ਬਹੁਤ ਮੱਝ, ਹੁਣ ਸੁਣ ਲੈ ਡੁਪਲੀਕੇਟ ਦੁੱਧ ਆ ਰਿਹਾ ਸੀ, ਇੱਕ ਧਰਨਾ ਇਹ ਵੀ ਵਿੱਚ ਐਤਕੀ ਰੱਖਿਆ ਵੀ ਜਿਹੜਾ ਧਰਨਾ ਵੀ ਇਹ ਡੁਪਲੀਕੇਟ ਦੁੱਧ ਬੰਦ ਕਰਿਆ ਜਾਵੇ। ਦੇਖੋ ਜਿਹੜੇ ਸਾਡੇ ਖਪਤਕਾਰ ਨੇ, ਪੀਣ ਵਾਲੇ ਲੋਕ ਨੇ, ਇਹੋ ਜਿਹਾ ਯੂਰੀਆ ਆ ਹੋਰ ਪਤਾ ਨਹੀਂ ਕੈਮੀਕਲ ਕਿਹੋ ਜਿਹੇ ਪਾ ਕੇ ਦੁੱਧ ਬਣਾ ਰਹੇ ਲੋਕ, ਉਹਨਾਂ ਦੇ ਸਕੰਜਾ ਕਸਿਆ ਜਾਵੇ, ਕਿਉਂਕਿ ਉਹ ਲੋਕ ਤਾਂ ਦੁੱਧ ਲੈ ਕੇ ਸੋਚ ਰਹੇ। ਕਈ ਵਾਰ ਏਦਾਂ ਹੁੰਦਾ ਵੀ ਬਿਮਾਰ ਹੋ ਗਿਆ, ਕੋਈ ਡਾਕਟਰ ਕਹਿੰਦਾ ਵੀ ਇਹ ਦੁੱਧ ਕਰਕੇ ਹੋ ਗਿਆ, ਪਰ ਉਹ ਲੋਕ ਇਹ ਸੋਚਦੇ ਜਿਹੜੇ ਖਪਤਕਾਰ ਨੇ ਵੀ ਇਹ ਕਿਸਾਨਾਂ ਨੇ ਮਿਲਾਇਆ ਹੋਇਆ, ਕਿਸਾਨ ਇਹੋ ਜਿਹਾ ਕੰਮ ਨਹੀਂ ਕਰਦੇ ਜੀ, ਮਿਲਾਵਟ ਨਹੀਂ ਕਰਦੇ, ਨਾ ਕੋਈ ਕੈਮੀਕਲ ਪਾਉਂਦੇ, ਕਿਸਾਨ ਤਾਂ ਆਪਣਾ ਦੁੱਧ ਕੱਢਦੇ ਮੱਝਾਂ ਦਾ ਵੇਚ ਦਿੰਦੇ, ਇਹ ਤਾਂ ਸ਼ਰਾਰਤੀ ਲੋਕ ਨੇ ਸਾਡੇ। ਸ਼ਿਕੰਜਾ ਕਿਉਂ ਨਹੀਂ ਕਸਿਆ ਜਾਂਦਾ? ਦੇਖੋ ਸਰਕਾਰਾਂ ਬਦਲ ਗਈਆਂ, ਫੇਰ ਵੀ ਪਿੱਛੇ ਜੇ ਫਸੇ ਸੀ, ਹੁਣ ਲੋੜ ਹੈ ਸ਼ਿਕੰਜਾ ਕਸਣ ਦੀ। ਡੁਪਲੀਕੇਟ ਦੁੱਧ ਕਿੰਨਾ ਆ ਰਿਹਾ ਜੀ, ਇਹ ਕੈਮੀਕਲ ਵਾਲਾ, ਇਹ ਬੱਚਿਆਂ ਨੂੰ ਵੀ ਖਰਾਬ ਕਰਦਾ, ਸਾਡੇ ਸਰੀਰ ਨੂੰ ਖਰਾਬ ਕਰਦਾ, ਇਹ ਕਸਣ ਦੀ ਲੋੜ ਹੈ ਤੇ ਸਾਡੇ ਦੁੱਧ ਦੇ ਰੇਟ ਵਧਾਏ ਜਾਣ, ਤੇ ਸਕਿਨ ਬਿਮਾਰੀ ਪਿੱਛੇ ਜਿਹੜੀ ਆ ਲੰਬੀ ਸਕਿਨ ਬਿਮਾਰੀ ਇਹਦਾ ਇਲਾਜ ਕੀਤਾ ਜਾਵੇ ਫ੍ਰੀ ਤੇ ਮਾਜਵਾ ਦਿੱਤਾ ਜਾਵੇ ਸਾਨੂੰ। ਤੁਹਾਡੇ ਧਰਨੇ ਚ ਕਿੱਥੋਂ ਕਿੱਥੋਂ ਲੋਕ ਆਏ, ਕਿਸਾਨ ਕਿੱਥੋਂ ਆਉਣਗੇ? ਸਾਡੇ ਜੀ 3 ਜ਼ਿਲ੍ਹਿਆਂ ਤੋਂ ਹੈ ਜੀ, ਮੋਹਾਲੀ, ਫਤਿਹਗੜ੍ਹ ਸਾਹਿਬ, ਰੋਪੜ, ਅਸੀਂ 3 ਜ਼ਿਲ੍ਹਿਆਂ ਦਾ ਧਰਨਾ ਜੀ, ਇਹ ਕਿਸਾਨ ਪਸ਼ੂ ਪਾਲਕਾਂ ਦਾ ਧਰਨਾ, ਅਸੀਂ ਬੇਨਤੀ ਉਹਨਾਂ ਨੂੰ ਵੀ ਕਰਦੇ ਜਿਹੜਾ ਦੁੱਧ ਪੀਂਦੇ ਨੇ, ਹਾਂ ਉਹਨਾਂ ਨੂੰ ਵੀ ਕਰਦੇ ਵੀ ਡੁਪਲੀਕੇਟ ਬਾਰੇ, ਡੁਪਲੀਕੇਸੀ ਬਾਰੇ ਵੀ ਧਰਨਾ, ਸਾਡੀ ਸਕਿਨ ਬਿਮਾਰੀ ਪਿੱਛੇ ਵੀ ਧਰਨਾ ਤੇ ਦੁੱਧ ਦੇ ਰੇਟ ਪਿੱਛੇ ਵੀ ਧਰਨਾ। ਅਸੀਂ ਇੱਕ ਦਿਨ ਦਾ ਨਹੀਂ ਹੈ ਜੀ, ਅਸੀਂ ਲੰਬਾ ਚਿਰ ਬੈਠਾਂਗੇ ਜਦੋਂ ਤੱਕ, ਜਿਵੇਂ ਕਿ ਸੰਯੁਕਤ ਕਿਸਾਨ ਮੋਰਚੇ ਨੇ ਉਹ, ਹਾਂ ਅਸੀਂ ਪਰ ਬੰਦੋਬਸਤ ਪੂਰਾ ਕਰ ਲਿਆ ਜੀ ਸਾਰਾ ਕੁਛ, ਤੇ ਅਸੀਂ ਖੁੱਲ੍ਹਾ ਧਰਨਾ ਲਾਵਾਂਗੇ ਤੇ ਜਦੋਂ ਤੱਕ ਇਹ ਹੱਲ ਨਹੀਂ ਹੁੰਦਾ ਅਸੀਂ ਉੱਠਣਾਂਗੇ। ਧੰਨਵਾਦ ਗੱਲਬਾਤ ਕਰਨ ਲਈ। ਧੰਨਵਾਦ ਜੀ ਤੁਹਾਡਾ ਬਹੁਤ, ਤੁਹਾਡੇ ਰਾਹੀਂ ਬੇਨਤੀ ਵੀ ਕਰਦੇ ਵੱਧ ਤੋਂ ਵੱਧ ਪਾਓ ਜੇ ਸਹੀ ਦੁੱਧ ਲੈਣਾ ਤੁਸੀਂ। ਇੱਕ ਅਪੀਲ ਵੀ ਹੈ ਪਰ ਸਰਕਾਰ ਕੋਲ ਦਲੀਲ ਨਹੀਂ, ਗਊਆਂ ਮਰ ਰਹੀਆਂ ਨੇ ਪਰ ਸਰਕਾਰ ਕੋਲ ਡਾਕਟਰ ਨਹੀਂ, ਫਿਰ ਬਦਲਾਅ ਕਿਸ ਵਿੱਚ? ਜੇ ਅੰਨਦਾਤਾ ਹੀ ਬਿਮਾਰ ਹੈ, ਜੇ ਅੰਨਦਾਤਾ ਹੀ ਭੁੱਖਾ ਹੈ, ਜੇ ਅੰਨਦਾਤਾ ਕੁਛ ਕਰਨਾ ਚਾਹੁੰਦਾ ਹੈ ਉਹਦੇ 'ਤੇ ਸਰਕਾਰ ਸਾਥ ਨਾ ਦੇਵੇ ਤਾਂ ਇੱਕ ਅਪਰਾਧ ਹੈ। ਇਹ ਅਪਰਾਧ 'ਤੇ ਸਰਕਾਰ ਨੂੰ ਸਵਾਲ ਉਠਾਉਣਾ ਪੈਂਦਾ ਹੈ। ਜੇ ਕਿਸਾਨ ਆਪਣੀ ਗੱਲ ਕਰਦਾ ਹੈ ਤਾਂ ਫਿਰ ਇੱਕ ਉਹਨੂੰ ਧਰਨੇ ਦੀ ਕੀ ਜ਼ਰੂਰਤ ਹੈ? ਕਿਉਂ ਨਹੀਂ ਸਰਕਾਰ ਸੁਣਦੀ? ਇਹ ਵੱਡਾ ਸਵਾਲ, ਇਹਦਾ ਉੱਤਰ ਜ਼ਰੂਰ ਦਿਓ, ਕਿਉਂਕਿ ਇਹ ਇਕੱਲੇ ਕਿਸਾਨਾਂ ਅਤੇ ਦੁੱਧ ਪਾਤਕਾਂ ਦਾ ਸਵਾਲ ਨਹੀਂ ਹੈ, ਇਹ ਹਰ ਉਸ ਬੱਚੇ ਦਾ ਅਧਿਕਾਰ ਹੈ, ਚਾਹੇ ਉਸਨੂੰ ਅਸੀਂ ਕ੍ਰਿਸ਼ਨ ਭਗਵਾਨ ਦੇ ਰੂਪ 'ਚ ਦੇਖੀਏ, ਚਾਹੇ ਉਸਨੂੰ ਨੰਨੇ ਰੂਪ 'ਚ ਦੇਖੀਏ, ਉਸ ਤੋਂ ਲੈ ਕੇ ਜਿੰਨੇ ਦੇਰ ਤੱਕ ਬੰਦੇ ਦੀ ਉਮਰ ਹੈ ਬਿਨਾਂ ਦੁੱਧ ਤੋਂ ਨਹੀਂ ਰਹਿ ਸਕਦਾ। ਜੇ ਤੁਸੀਂ ਚਾਹੁੰਦੇ ਹੋ ਸੱਚਮੁੱਚ ਸਹੀ ਦੁੱਧ ਪੀਓ, ਕਿਸਾਨ ਵੀ ਸਹੀ ਰਹੇ ਅਤੇ ਸਰਕਾਰਾਂ ਦੀ ਨੀਂਦ ਉੱਠ ਜਾਵੇ, ਇਸ ਲਈ ਆਪਣੇ ਵਿਊਜ਼ ਦੇਣਾ ਨਾ ਭੁੱਲਿਓ। ਨਾਲ ਨਾਲ ਤੁਸੀਂ ਕਿਸਾਨਾਂ ਦਾ ਜਿਹੜਾ ਇਹ ਸੰਘਰਸ਼ ਹੈ ਉਸ ਵਿੱਚ ਸਾਥ ਦੇਣਾ ਨਾ ਭੁੱਲਿਓ। ਇਹੀ ਇਸੇ ਕਥਨ ਨਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਚੈਨਲ ਸ਼ਾਨ ਪੰਜਾਬੀ।
ਮਾਰ ਪੰਜਾਬ ਦਾ ਧੰਨਵਾਦ।